लोग जाने ही गीत है, लोग जाने ही गीत है। ये तो ब्रह्म विचार, ये तो ब्रह्म विचार, लोग जाने ही गीत है, लोग जाने ही गीत है, लोग जाने ही गीत है। खालसा वाहिगुरु जी की फतेह। अंग है 740। हुण तक 17 शब्द संपूर्ण होए ने। सुही महला पंजवां, गुर कै बचन हृदय ध्यान धारी, रसना जाप जपो बनवारी। सुही महला पंजवा, महला पंजवा, गुर के वचन हृदय ध्यान तारी, रसना जाप जपो बनवारी, सफल मूरत दर्शन बलिहारी, चरण कमल मन प्राण आधारी, रहाओ। सुही महला पंजवा, गुर कै बचन हृदय ध्यान धारी, रसना जाप जपो बनवारी। सफल मूरत दर्शन बलिहारी, चरण कमल मन प्राण आधारी, रहाओ। पंचम पातशाह दा इह शब्द परमात्मा दे नाम वल बिरती लाउण दी प्रेरणा दिंदा सानूं। गुर कै बचन हृदय ध्यान धारी, महाराज सानूं उपदेश दिंदे ने कि गुरु दे बचना द्वारा बाणी नाल जुड़ के, गुरु दे बचन नाल उस वाहिगुरु अकाल पुरख दा ध्यान धरना कर। बचन गुरु के, क्योंकि गुरु दे जिहड़े बचन ने सानूं उस मालक नाल, उस प्रभु दे गुणा नाल जोड़दे ने, ध्यान लाउंदे ने, धुन पैदा करदे ने साडे अंदर। क्योंकि नाद जिहड़ा साडे अंदर धुन पैदा करदा है, धुन मैं ध्यान, ध्यान मैं जानिया। इस करके मगर रसना जाप जपो बनवारी, ये रसना द्वारा मैं उस बनवारी, उस बना दा मालक वाहिगुरु कारक उहदा जाप जपदा हाँ। इस तरह उहदा जाप जपदा, साध संगत विच आके गुरु दे बचना नाल, बाणी नाल मिल के जुड़ के, सफल मूर्त दर्शन बलिहारी, चरण कमल मन प्राण आधारी। परमात्मा दा नाम पूरे दर्शन सफल मूर्त ने, भाव सफलता बख्शन वाले ने। मैं उतो सदके जाना, मैं उतो बलिहार जाना, चरण कमल उहदा मार्ग जो गुरु ने सानू दस्सिया है गुरबाणी दे अनुसार, मन प्राण आधारी। परमात्मा दे चरण कमल उस मार्ग साडे मन दा ते साडे प्राणा दा हुण आसरा ने, आधार ने। हांजी, साध संग जन मरन निवारी, अमृत कथा सुन करन आधारी, काम क्रोध लोभ मोह तजारी, दृढ़ नाम दान इशनान सोचारी, साध संग जन्म मरण निवारी, अमृत कथा सुन करन आधारी। साध संगत विच आके सतगुरां दे अमृतवी बोलां दी जो कथा है, मैं उन्हूं अपने कन्नां दा आसरा बना लिया। भाव कन्नां नाल
उस वाहिगुरू अकाल पुरख का जस सुनना करता हाँ। तो साध संगत च आ के ये जम्मण मरण का जो गेड़ है शरीर करके नहीं हुंदा, जम्मण मरण का गेड़ मन करके, मन साडा गेड़े दिंदा है। वो जम्मण मरण का गेड़ा कदे जम्मदा तो कदे मरदा, कदे आउंदा तो कदे जांदा है। कहिंदे इह मेरा दूर हो गया काम क्रोध लो मोह तजारी। इस तरह उस अमृतमई कथा नूं सुन के ये काम क्रोध लोभ ते मोह तजारी तज दिते, छड़ दिते, त्याग दिते। दृढ़ नाम दान इशनान सुचारी। ते संगत विच आ के दृढ़ की कीता परमात्मा दा नाम, वो वाहिगुरू वल्लों बख्शिया होया दान। कहिंदे इहदे करके हुण असीं सुचे हो गए हां, इहदे करके असीं पवित्र हो गए हां। भाव मन दा इशनान संगत विच गुरु दे शब्दां द्वारा जदों कीता ते सही मन विच इस मन ने इशनान कर लिया। ओ नानक एह तत विचारी, ओ नानक एह तत विचारी, राम नाम जप पार उतारी, राम नाम जप पार उतारी। कहो नानक एह तत विचारी, राम नाम जप पार उतारी। अखीरले बंद विच पंचम पातशाह मगर यही ही तत्व दी सार वाली गल है। संगत विच आ के इन्हां कन्नां द्वारा उस मालक दा नाम सुनना, उस प्रभु दे नाम नूं दृढ़ करना, उन्हूं अपना आसरा बना लेना, यकीन कर लेना। कहो नानक यही तत्व, यह तत्व वाली सार वाली गल है विचार जिहड़ी है। राम नाम जप पार उतारी। इस तरह परमात्मा दा नाम जप के ਇਹ ਜੀਵ ਤੋਂ ਪਾਰ ਹੋ ਸਕਦਾ ਹੈ। ਇਸ ਤਰ੍ਹਾਂ ਪਾਰ ਹੋਣ ਦਾ ਤਰੀਕਾ ਮਹਾਰਾਜ ਸਾਨੂੰ ਦੱਸਦੇ ਨੇ ਕਿ ਇਹੋ ਹੀ ਤਰੀਕਾ ਹੈ, ਇਹ ਹੀ ਉੱਤਮ ਤਰੀਕਾ ਹੈ ਸਭ ਤੋਂ। ਸੋਹੀ ਮਹੱਲਾ ਪੰਜਵਾ, ਲੋਭ ਮੋਹ ਮਗਨ ਅਪਰਾਧੀ, ਕਰਨ ਹਾਰ ਕੀ ਸੇਵ ਨ ਸਾਦੀ, ਪਤਤ ਪਾਵਨ ਪ੍ਰਭ ਨਾਮ ਤੁਮਾਰੇ, ਰਾਖ ਲੈ ਹੋ ਮੋਹ ਨਿਰਗੁਣ ਆਰੇ, ਰਹਾਉ। ਸੂਹੀ ਮਹੱਲਾ ਪੰਜਵਾ, ਲੋਭ ਮੋਹ ਮਗਨ ਅਪਰਾਧੀ, ਕਰਨ ਹਾਰ ਕੀ ਸੇਵਨਾ ਸਾਦੀ। ਸਾਡੀ ਬਿਰਤੀ ਕੀ ਬਣੀ ਰਹੀ ਮਹਾਰਾਜ ਆਰੰਭ ਤਾਂ ਕਰਦੇ ਨੇ ਕਿ ਲੋਭ ਲਾਲਚ ਮੋਹ ਦੇ ਵਿੱਚ ਫਸੇ ਹੋਏ, ਮਗਨ ਹੋਏ ਹੋਏ, ਮਸਤ ਹੋਏ ਹੋਏ, ਅਪਰਾਧੀ ਬਿਰਤੀ। ਕਰਨ ਹਾਰ ਕੀ ਸੇਵਨਾ ਸਾਦੀ। ਉਹ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਵਾਹਿਗੁਰੂ ਅਕਾਲ ਪੁਰਖ, ਉਹਦੀ ਸੇਵਾ ਸਾਧਨਾ ਨਾ ਕੀਤੀ, ਮਗਨ ਰਹੇ ਲੋਭ ਤੇ ਮੋਹ ਵਿੱਚ। ਪਤਿਤ ਪਾਵਨ ਪ੍ਰਭ ਨਾਮ ਤੁਮਾਰੇ, ਰਾਖ ਲਿਓ ਮੋਹ ਨਿਰਗੁਣ ਆਰੇ। ਰਹਾਉ ਦੀ ਇਸ ਪੰਕਤੀ ਵਿੱਚ ਵੇਖੋ ਮਹਾਰਾਜ ਇੱਕ ਗੱਲ ਨੋਟ ਕਰਨ ਵਾਲੀ ਇਹਦੇ ਵਿੱਚ ਕਿ ਪਤਿਤ ਪਾਵਨ ਪ੍ਰਭ ਨਾਮ ਤੁਮਾਰੇ, ਤੁਮਾਰਾ ਨਹੀਂ ਕਿਹਾ, ਤੁਮਾਰੇ ਆਖਿਆ ਬਹੁ ਬਚਨ। ਕਿਉਂਕਿ ਮਹਾਰਾਜ ਕਹਿੰਦੇ ਬਲਿਹਾਰ ਜਾਓ ਜੇਤੇ ਤੇਰੇ ਨਾਮ, ਤੈਨੂੰ ਕੋਈ ਜਿਹੜੇ ਵੀ ਮਰਜ਼ੀ ਨਾਮ ਨਾਲ ਯਾਦ ਕਰਦਾ ਉਹ ਤੇਰੇ ਨਾਮ ਨੇ, ਮੈਂ ਉਹਨਾਂ ਤੋਂ ਸਦਕੇ ਜਾਣਾ, ਮੈਂ ਉਹਨਾਂ ਤੋਂ ਬਲਿਹਾਰ ਜਾਣਾ। ਇਹ ਪ੍ਰਭੂ ਜੀ ਤੁਹਾਡੇ ਜਿੰਨੇ ਵੀ ਨਾਮ ਨੇ ਤੁਹਾਡੇ, ਕਿਉਂਕਿ ਕਿਰਤਮ ਨਾਮ ਜਪੇ ਤ੍ਰਿਜੇ ਪਾ ਸਤ ਨਾਮ ਤੇਰਾ ਪਰਾ ਪੂਰ ਬਲਾ। ਕਿਰਤਮ ਨਾਮ ਨੇ ਪਰਮਾਤਮਾ ਦੇ ਜਿੰਨੇ ਵੀ ਲਏ ਜਾਂਦੇ ਨੇ, ਅਸੰਖਾ ਨਾਮ ਨੇ। ਅਤੇ ਮਹਾਰਾਜ ਕਹਿੰਦੇ ਭਾਈ ਹੇ ਪ੍ਰਭੂ ਜੀ ਤੁਹਾਡੇ ਸਾਰੇ ਨਾਮ ਡਿੱਗਿਆਂ ਨੂੰ ਚੁੱਕਣ ਵਾਲੇ ਨੇ, ਪਾਪੀਆਂ ਨੂੰ ਤਾਰਨ ਵਾਲੇ ਨੇ। ਰਾਖ ਲਿਓ ਮੈਨੂੰ ਮੋਹ ਨਿਰਗੁਣ ਆਰੇ। ਹੇ ਪ੍ਰਭੂ ਜੀ ਸਾਡੇ ਵਿੱਚ ਗੁਣ ਕੋਈ ਨਹੀਂ, ਸਾਨੂੰ ਵੀ ਰੱਖ ਲਓ, ਕਿਰਪਾ ਕਰੋ, ਸਾਡੇ ਤੇ ਬਖਸ਼ਿਸ਼ ਕਰੋ, ਤੁਹਾਡਾ ਨਾਮ ਹੀ ਪਾਪੀਆਂ ਨੂੰ ਤਾਰਨ ਵਾਲਾ ਹੈ। ਤੂੰ ਦਾਤਾ ਪ੍ਰਭ ਅੰਤਰ ਜਾਮੀ, ਕਾਚੀ ਦੇਹ ਮਨੁੱਖ ਅਭਿਮਾਨੀ, ਤੂੰ
दाता प्रभ अंतर जमी काची दे मनुख अभिमानी। हे प्रभु जी तुसी दाता हो, लेंदा दे लेंदे थक पाए, जुगा जुगंतर खाए खाए, जुगा जुगंतरा तो दाता देन वाले हो, दान मत पूरा हो। हे प्रभु जी तुसी अंतर जामी हो, साढ़े अंदर दी हालत नू जानन वाले हो। काची दे मनुख अभिमानी, ये देही दा मनुख अभिमान करता है, हंकार करता है, जिहड़ी कि कच्ची है, कदों भी टुट सकती है, कच्ची पीत है, कदों भी डिग सकती है, कहते मनुख इहदा हंकार करी जांदा है। स्वाद वाद ईरख मद माया, इन संग लाग रतन जन्म गवाया, स्वाद वाद ईरख मद माया, इन संग लाग रतन जन्म गवाया। कहते स्वाद रस बाद ईरखा झगड़े, ईरखा मद मस्ती शराब ते माया, माया दी मस्ती। कहते इन्हां विच पै के ही इन संग लाग इन्हां नाल जुड़ के रतन जन्म गवाया, मनुखा जन्म मिलिया सी जो कि रतन वर्गा महंगा सी, कहने गवा बैठा। इन्हां दा संग करके ना ये स्वाद बाद ईरखा ते माया दा इस मस्ती दा संग कर बैठा, भाव इन्हां नाल जुड़िया सारी उम्र, मनुखा जन्म मिलिया सी कने गवा के बैठ गया। दुख पंजन जग जीवन हर राया, सागल त्याग नानक सरनाया, दुख पंजन जग जीवन हर राया, सगल त्याग नानक शरणाया। अखीरले बंद विच फिर पंचम पातशाह महाराज समझाउंदे ने कि प्रभु जी तुसी दुख भंजन, दुख भंजन तेरा नाम जी, दुख भंजन तेरा नाम, भाव दुखां नूं तोड़न वाले हो, जग नूं जीवन देण वाले हो, हे हरि राजा हो, तुसी सारी सृष्टि दे मालक हो, तुम हो सब राजन के राजा, आपे आप गरीब निवाज। हे प्रभु जी तुसी दुख तोड़न वाले हो, जग नूं जीवन देण वाले हो, हरी हो, सारी सृष्टि दे राजे हो, सगल त्याग नानक शरणाया। ते अखीर विच वगर सारा कुछ त्याग के हे प्रभु जी असीं तुहाडी शरण विच आ गए हां। सुही महला पंजवा, पेखत चाखत कहियत अंदा, सुनियत सुनिए नाही, निकट वस्त को जाने दूरे, पापी पाप कमाही, जो किश सो किश कर जित छूटे प्राणी, हर हर नाम जप अमृत वाणी, रहाओ सुही महला पंजवा, पेखत चाखत कहियत अंदा, सुनियत सुनिए नाही, निकट वस्त को जाने दूरे, पापी पाप कमाही। पंचम पातशाह ये शब्द विच मचले मनुखां दी गल करदे, क्योंकि जागदियां नूं ते कोई जगा सकदा सुत्तियां नूं ते, पर जिहड़े पहले ही जागदे ने उहनूं की जगाउणा, मचले होए ने लोक सब कुछ जाणदे, मन जानत सब बात, जानत ही औगण करै, काहे की को सलात हाथ दीप कोई करै। ये अवस्था है संसार दी, मगने पेखत चाकत कहियत अंधा, जिहड़ा वेखदा भी है संसार नूं
ਤੇ ਮਹਾਰਾਜ ਕਹਿੰਦੇ ਭਾਈ ਭਾਲਦਾ ਵੀ ਹੈ, ਸਭ ਕੁਛ ਦੇਖਦਾ ਭਾਲਦਾ ਹੈ, ਤੇ ਫੇਰ ਪਿਆ ਧੱਕੇ ਖਾਵੇ ਉਹਨੂੰ ਫਿਰ ਆਪਾਂ ਆਮ ਹੀ ਕਹਿ ਦਿੰਦਾ ਵੀ ਤੂੰ ਅੰਨਾ, ਤੈਨੂੰ ਨੀ ਪਤਾ ਲੱਗਦਾ, ਤੈਨੂੰ ਨੀ ਪਤਾ ਲੱਗਿਆ ਇਸ ਚੀਜ਼ ਦਾ, ਆਮ ਲਫ਼ਜ਼ ਬੋਲਦੇ ਹਾਂ। ਕਹਿੰਦੇ ਫਿਰ ਅੰਨੇ ਅੰਨਾ ਕਹਿਣ ਦੇ ਲਾਇਕ ਹੈ ਉਹ, ਅੰਧੇ ਸੇ ਨਾ ਆਖੀ ਹੈ ਜਿਨ ਮੁਖ ਲੋਇ ਨਾਹੀਂ, ਅੰਧੇ ਸੇ ਹੀ ਨਾਨਕਾ ਜੋ ਖਸਮੋ ਕੁੱਥੇ ਜਾਹੇ। ਇੱਥੇ ਮਗਰ ਸਭ ਕੁਛ ਵੇਖਦਾ ਹੋਇਆ, ਗਿਆਨਵਾਨ ਹੁੰਦਾ ਹੋਇਆ, ਪੜ੍ਹਿਆ ਲਿਖਿਆ ਹੋ ਕੇ ਵੀ, ਸਭ ਕੁਛ ਜਾਣਦਾ ਹੋ ਕੇ ਵੀ, ਇਹ ਗੱਲ ਮੈਂ ਆਮ ਕਰਕੇ ਕਹਿ ਦਿੰਦਾ ਕਈ ਵਾਰੀ, ਔਰ ਸੱਚ ਹੈ ਇਹ ਗੱਲ ਕਿ ਅਸੀਂ ਜੇ ਮੋਬਾਇਲ ਲੈ ਕੇ ਆਈਏ ਡੀਜ਼ਲ ਵਿੱਚ ਪਾਉਣ ਵਾਸਤੇ ਜਾਂ ਗੱਡੀ ਵਿੱਚ ਪਾਉਣ ਵਾਸਤੇ, ਉਹਦੇ ਉੱਤੇ ਲਿਖਿਆ ਹੋਵੇ ਵੀ ਇਹ ਪਾਉਣ ਨਾਲ ਇੰਜਣ ਖਰਾਬ ਹੋ ਸਕਦਾ ਹੈ, ਅਸੀਂ ਕਦੇ ਨਹੀਂ ਪਾਉਂਦੇ, ਅਸੀਂ ਨਹੀਂ ਪਾਉਂਦੇ ਵੀ ਹਾਨੀਕਾਰਕ ਹੈ ਇਹ, ਸਾਡੇ ਇੰਜਣ ਨੂੰ ਖਰਾਬ ਕਰ ਦੇਗਾ ਗੱਡੀ ਨੂੰ। ਪਰ ਵੇਖੋ ਸ਼ਰਾਬ ਦੀ ਬੋਤਲ ਦੇ ਉੱਤੇ ਲਿਖਿਆ ਹੋਇਆ ਉਹਨਾਂ ਨੇ ਪੀਣੀ ਸਿਹਤ ਲਈ ਹਾਨੀਕਾਰਕ ਹੈ, ਤੇ ਪੜ੍ਹੇ ਲਿਖੇ ਲੋਕ ਡੱਕਦੇ ਤੇ ਆਪਣੇ ਆਪਣੇ ਆਪ ਨੂੰ ਆਪੇ ਖਰਾਬ ਕਰਦੇ। ਇੱਥੇ ਹੁਣ ਮਾਰੇ ਕਹਿੰਦੇ ਸਭ ਕੁਝ ਵੇਖਦਿਆਂ ਹੋਏ ਆ, ਜਾਣਦਿਆਂ ਹੋਏ ਆ ਵੀ ਸਭ ਨੂੰ ਪਤਾ ਕਿ ਝੂਠ ਬੋਲਣਾ ਕਿਤੇ ਨਾ ਕਿਤੇ ਪਕੜੇ ਜਾਵਾਂਗੇ, ਸਭ ਨੂੰ ਪਤਾ ਵੀ ਰਿਸ਼ਵਤ ਲੈਂਦੇ ਕਿਤੇ ਨਾ ਕਿਤੇ ਪਕੜੇ ਜਾਵਾਂਗੇ, ਇਹ ਜਿਹੜੀ ਹਰਾਮ ਦੀ ਕਮਾਈ ਹੈ ਇਹ ਫਲਦੀ ਨਹੀਂ, ਇਹ ਸਾਨੂੰ ਨੁਕਸਾਨ ਕਰੇਗੀ, ਸਭ ਨੂੰ ਪਤਾ। ਪਰ ਵੇਖਦਿਆਂ ਹੋਇਆ, ਚੱਕਦਿਆਂ ਹੋਇਆ, ਜਾਣਦਿਆਂ ਹੋਇਆ, ਸਮਝਦਿਆਂ ਹੋਇਆ ਵੀ ਮਨੁੱਖ ਇਹ ਕਰਮ ਕਰੀ ਜਾਂਦਾ ਹੈ। ਧਰਮ ਖੇਤਰ ਵਿੱਚ ਵੀ ਜਿਹੜੇ ਪਖੰਡ ਕਰਦੇ ਨੇ, ਪਤਾ ਉਹਨਾਂ ਨੂੰ ਵੀ ਹੈ ਕਿ ਅਸੀਂ ਪਖੰਡ ਪਏ ਕਰਦੇ ਹਾਂ, ਦੁਨੀਆਂ ਨੂੰ ਸਿਰਫ ਪੈਸੇ ਦੀ ਖਾਤਰ ਪਏ ਕਰਦੇ ਹਾਂ, ਪਰ ਕਰਦੇ ਕਰਦੇ ਕਿਤੇ ਨਾ ਕਿਤੇ ਕੂੜਨ ਕੁੱਟੇ ਨਾਨਕਾ ਓੜਕ ਸੱਚ ਰਹੀ ਨੂੰ ਸਾਹਮਣੇ ਆ ਜਾਏਗਾ। ਇਹ ਮਹਾਰਾਜ ਉਦੋਂ ਨੂੰ ਇਸ਼ਾਰਾ ਕਰਦੇ ਨੇ ਮਨੁੱਖ ਦਾ ਕਿ ਪੇਖਤ ਚਾਖਤ ਕਹੀ ਅੰਧਾ, ਸੁਣੀਅਤ ਸੁਣੀਐ ਨਾਹੀ, ਸੁਣਦਿਆਂ ਹੋਇਆ ਵੀ ਨਹੀਂ ਸੁਣਦਾ, ਸਭ ਕੁਛ ਸੁਣਦਾ ਹੋਇਆ ਵੀ ਬੋਲਾ ਹੋਇਆ ਬੈਠਾ। ਨਿਕਟ ਬਸਤ ਕਹੋ ਜਾਣੈ ਦੂਰੇ, ਪਾਪੀ ਪਾਪ ਕਮਾਹੀ। ਜਿਹੜੀ ਨੇੜੇ ਵਸਦੀ ਹੈ ਸਭ ਤੋਂ ਉਹ ਪ੍ਰਭੂ, ਉਹਨੂੰ ਤੇ ਦੂਰ ਸਮਝੀ ਬੈਠਾ, ਉਹ ਨਾਮ ਜਿਹੜਾ ਉਹ ਨਜ਼ਦੀਕ ਹੈ ਸਭ ਤੋਂ, ਨਾਮ ਰੂਪੀ ਜਿਹੜੀ ਵਸਤੂ ਹੈ ਨਾ ਉਹ ਸਭ ਤੋਂ ਨਜ਼ਦੀਕ ਹੈ, ਉਹਨੂੰ ਤੇ ਦੂਰ ਸਮਝੀ ਬੈਠਾ ਤੇ ਪਾਪ ਕਮਾਈ ਜਾਂਦਾ। ਪਾਪ ਕਮਾਉਂਦੇ ਆ ਤੇਰਾ ਕੋਈ ਨਾ ਬੇਲੀ, ਉੱਥੇ ਬੇਲੀ ਕੋਈ, ਉੱਥੇ ਕਿਸੇ ਨੇ ਬੇਲੀ ਨਹੀਂ ਬਣਨਾ। ਸੋ ਕਿਸ ਕਰ ਜਿਤ ਛੁੱਟੈ ਪ੍ਰਾਣੀ, ਰਹਾਉ ਦੀ ਪੰਕਤੀ ਵਿੱਚ ਮਹਾਰਾਜ ਵੇਖੋ ਸਾਨੂੰ ਉਪਦੇਸ਼ ਦਿੰਦੇ ਨੇ। ਸੋ ਕਿਸ ਕਰ ਜਿਤ ਛੁੱਟੈ ਪ੍ਰਾਣੀ, ਹਰ ਹਰ ਨਾਮ ਜਪ ਅੰਮ੍ਰਿਤ ਬਾਣੀ। ਫਿਰ ਕੀ ਕਰਨਾ ਚਾਹੀਦਾ ਭਾਈ? ਕਹਿੰਦੇ ਉਹ ਕੁਝ ਕਰ, ਉਸ ਤਰ੍ਹਾਂ ਦਾ ਜੀਵਨ ਜਿਉਂ ਜਿਹਦੇ ਨਾਲ ਤੇਰਾ ਛੁਟਕਾਰਾ ਹੋ ਜਾਏ, ਜਿਹਦੇ ਨਾਲ ਤੂੰ ਮੁਕਤ ਹੋ ਜਾਏ ਜਿਉਂਦੇ ਜੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ, ਹਉਮੈ ਤੋਂ, ਤ੍ਰਿਸ਼ਨਾਵਾਂ ਤੋਂ। ਕੀ ਕਰਨਾ ਕਰ? ਫਿਰ ਹਰ ਹਰ ਨਾਮ ਜਪ ਅੰਮ੍ਰਿਤ ਬਾਣੀ, ਹਰੀ ਦਾ ਨਾਮ ਜਪਣਾ ਕਰ, ਉਸ ਅੰਮ੍ਰਿਤਮਈ ਬਾਣੀ ਨੂੰ, ਗੁਰਬਾਣੀ ਨੂੰ ਪੂਰਨਾ ਕਰ, ਪੜ੍ਹਨਾ ਕਰ, ਵਿਚਾਰਨਾ ਕਰ। ਹਾਂਜੀ, ਕੋਰ ਮਹਿਲ ਸਦਾ ਰੰਗ ਰਾਤਾ, ਸੰਗ ਤੁਮਾਰੇ ਕਛੂ ਨਾ ਜਾਤਾ, ਕੋਰ ਮਹਿਲ ਸਦਾ ਰੰਗ ਰਾਤਾ, ਸੰਗ ਤੁਮਾਰੇ ਕਛੂ ਨਾ ਜਾਤਾ। ਕਹਿੰਦੇ ਘੋੜਿਆਂ ਨਾਲ, ਮਹਿਲਾਂ ਨਾਲ, ਇਹਨਾਂ ਵਿੱਚ ਰੱਤਿਆ ਹੋਇਆ। ਅੱਜ ਦੀ ਭਾਸ਼ਾ 'ਚ ਕਹਿ ਦਈਏ ਗੱਡੀਆਂ, ਮਹਿੰਗੀਆਂ ਗੱਡੀਆਂ, ਲਗਜ਼ਰੀ ਗੱਡੀਆਂ, ਵੱਡੀਆਂ ਵੱਡੀਆਂ ਕੋਠੀਆਂ, ਬਸ ਇਹਨਾਂ 'ਚ ਉਲਝ ਕੇ ਰਹਿ ਗਿਆ। ਤੇ ਮਹਾਰਾਜ ਸੁਚੇਤ ਕਰਦੇ ਨੇ ਕਿ ਇਹਨਾਂ ਵਿੱਚੋਂ ਕੁਝ ਵੀ ਤੇਰੇ ਨਾਲ ਨਹੀਂ ਜਾਏਗਾ। ਹਾਂਜੀ, ਰੱਖੇ ਪੁਚਾਰ ਮਾਟੀ ਕਾ ਪਾਂਡਾ, ਅਤ ਕੋ ਚੀਲ ਮਿਲੇ ਜਮ ਡਾਂਡਾ, ਰੱਖੇ ਪੁਚਾਰ ਮਾਟੀ ਕਾ ਪਾਂਡਾ, ਅਤ ਕੋ ਚੀਲ ਮਿਲੇ ਜਮ ਡਾਂਡਾ। ਕਹਿੰਦੇ ਵੇਖੋ ਸਾਰਾ ਦਿਨ ਇਹ ਸਰੀਰ ਰੂਪੀ ਭਾਂਡੇ ਨੂੰ ਜਿਹੜਾ ਕਿ ਕੱਚਾ, ਕਹਿੰਦੇ ਇਸੇ ਨੂੰ ਮਿੱਟੀ ਨੂੰ ਪੋਚੀ ਜਾਂਦਾ ਹੈ। ਸ਼ੁੱਧ ਕਹਾਂ ਹੋਏ ਕਾਚੀ ਭੀਤ, ਕਿੱਥੋਂ ਹੋ ਜਾਏਗਾ ਸ਼ੁੱਧ? ਬਿਊਟੀ ਪਾਰਲਰਾਂ ਦੇ ਜਾ ਜਾ ਕੇ, ਹੋਰ ਪਾਸੇ ਜਾ ਕੇ, ਸਵੇਰ ਅੰਮ੍ਰਿਤ ਵੇਲੇ ਤੋਂ ਲੈ ਕੇ ਉੱਠਣ ਤੋਂ, ਵਾਸੀ ਲੈਣ ਤੋਂ ਪਹਿਲਾਂ ਹੀ ਚਾਹ ਪਾਲਦਾ, ਬਸ ਇਸ ਨਾਲ ਹੀ ਜੁੜਿਆ ਹੋਇਆ, ਕੀ ਬਣਾਉਣਾ ਹੈ, ਕੀ ਪਹਿਨਣਾ, ਕੀ ਖਾਣਾ। ਕਹਿੰਦੇ ਇਹਦੇ ਤਾਂ ਕੁਲਚ ਕੇ ਰਹਿ ਗਿਆ, ਅੱਧਾ ਸਮਾਂ ਸ਼ੀਸ਼ੇ ਮੂਹਰੇ ਨਿਕਲ ਗਿਆ। ਅੱਤ ਕੁਚੀਲ ਮਿਲਿਆ ਜਮ ਡਾਂਡਾ, ਕਿਉਂਕਿ ਜ਼ਿੰਦਗੀ ਦਾ ਬਹੁਤਾ ਹਿੱਸਾ ਸਰੀਰ ਉੱਤੇ ਲਾਇਆ। ਕਹਿੰਦੇ ਇਹ ਅੱਜ ਕੁਚੀਲ, ਇਹ ਤਾਂ ਅੰਦਰੋਂ ਗੰਦਗੀ ਨਾਲ ਭਰਿਆ ਭਾਈ,
ਤੇ ਕੀ ਮਿਲਿਆ ਫਿਰ ਜਮਾਂ ਦਾ ਡਾਂਡੀ ਮਿਲਿਆ ਹੋਰ ਕੁਝ ਨਾ ਮਿਲਿਆ ਹਾਂਜੀ ਕਾਮ ਕ੍ਰੋਧ ਲੋਭ ਮੋਹ ਵਾਦਾ महांगरत मह निगरत जाता काम क्रोध लोभ मोह बाधा महांगरत मह निगरत जाता। इत्थे हुण मरक ने भाई काम दे अधीन क्रोध दे अधीन होया होया लोभ विच मोह विच बन्निया होया ए जीव ए महांगरत जिहड़ा बहुत वड्डा टोआ है इस संसार दा किन इहदे विच निकलदा ही चलिया गया। जिस तरह दलदल विच बंदा फस जांदा ना मुड़ के निकलदा नहीं फिर किन ऐसी दलदल काम क्रोध ते लोभ मोह दी हंका इहदे विच फसिया दलदल च निकलदा ही चला गया भाव इहदे तों बाहर ना आ सकिया। हांजी नानक की अरदास सुनी जै डूबत पाहन प्रभ मेरे लीजे नानक की अरदास सुनी जै डूबत पाहन प्रभ मेरे लीजे। अखीर विच फिर महाराज क्योंकि सानू दसदे ने कि सिख कोले सब तो वड्डा हथियार जो है ना वो अरदास ही कर सकते हैं। जदों असीं अपने जीवन वल झात मारदे हां तां सानू इह सलकारा थोड़ा थोड़ा अपना भी नज़र आउंदा है। असीं अरदास ही कर सच्चे पातशाह जी कृपा करो साडे ते तुहाडे अगे अरदास कर सकते हैं। नानक की अरदास सुनी जै हे प्रभु जी साडी अरदास सुननी करो। पंजवें पातशाह महाराज कहिंदे असीं ते पाहना पत्थर हाँ पत्थर जिवें डुबदा चला जांदा तुसीं ही कृपा करके इस कठोर हिरदे रूपी पत्थर नूं इस संसार सागर तो पार करो जी। तुसीं करो तुसीं भी पार कर सकदे हो तुहाडे अगे अरदास साडी अरदास सुनना करो जी। सुही महला पंजवा जीवत मरे बुझे प्रभ सोए इस जन कर्म प्राप्त होए सुन साजन इउं दुत्तर तरिए मिल साधु हर नाम उचरिए रहाओ। सुही महला पंजवा जीवत मरे बुझै प्रभ सोए तिस जन कर्म प्राप्त होए सुन साजन इउं दुत्तर तरिए मिल साधु हर नाम उचरिए रहाओ। पंचम पातशाह महाराज ने फिर साडे मन दे भरमां नूं दूर कर दिता कि डर ना हर चीज का इलाज हैगा। कोई भी बीमारी है ना उहदा इलाज भी है कोई गुंजल है कोई मुसीबत आउंदी है तां उहदा इलाज भी हैगा। जीवत मरै बुझै प्रभ सोए ਉਹ ਪ੍ਰਭੂ ਨੂੰ ਸਮਝ ਲੈਂਦਾ ਹੈ ਮਿਲ ਲੈਂਦਾ ਜਾਣ ਲੈਂਦਾ ਜਿਹੜਾ ਜਿਉਂਦੇ ਜੀ ਆਪਣੀ ਮੈਂ ਨੂੰ ਮਾਰ ਲੈਂਦਾ ਤੇ ਮੈਂ ਨੂੰ ਕਦੋਂ ਮਾਰਦਾ ਤਿਸ ਜਨ ਕਰਮ ਪ੍ਰਾਪਤ ਹੋਏ ਉਸ ਸੇਵਕ ਨੂੰ ਇਹ ਬਖਸ਼ਿਸ਼ ਨਾਲ ਹੀ ਇਹ ਵਸਤੂ ਪ੍ਰਾਪਤ ਹੁੰਦੀ ਜਿਨ੍ਹਾਂ ਉੱਤੇ ਬਖਸ਼ਿਸ਼ ਕਰਦਾ ਹੈ ਨਾ ਵਾਹਿਗੁਰੂ ਅਕਾਲ ਪੁਰਖ ਉਹਨਾਂ ਨੂੰ ਕਹਿੰਦੇ ਉਹ ਜਿਉਂਦੇ ਜੀ ਮਰਦੇ ਨੇ ਉਹ ਆਪਣੀ ਮੈਂ ਨੂੰ ਮਾਰ ਲੈਂਦੇ ਨੇ ਤੇ ਉਸ ਪ੍ਰਭੂ ਨੂੰ ਬੁੱਝ ਲੈਂਦੇ ਨੇ ਸਮਝ ਲੈਂਦੇ ਨੇ ਜਾਣ ਲੈਂਦੇ ਨੇ। ਸੁਣ ਸਾਜਨ ਇਉਂ ਦੁੱਤਰ ਤਰੀਐ ਸੁਣ ਮਿੱਤਰਾ ਐ ਸੱਜਣਾ ਇਹ ਔਖਾ ਨਾ ਤਰਿਆ ਜਾਣ ਵਾਲਾ ਰਸਤਾ ਇੰਜ ਤਰੀਦਾ ਮਿਲ ਸਾਧੂ ਹਰ ਨਾਮ ਉਚਰੀਐ ਮਾਰੇ ਕਹਿੰਦੇ ਗੁਰੂ ਨੂੰ ਮਿਲ ਕੇ ਸਾਧ ਸੰਗਤ ਵਿੱਚ ਆ ਕੇ ਉਸ ਪ੍ਰਭੂ ਦਾ ਨਾਮ ਉਚਾਰਨਾ ਕਰੀਏ ਇਹ ਤਰੀਕਾ ਹੈ ਇਸ ਤਰ੍ਹਾਂ ਉਸ ਪ੍ਰਭੂ ਨੂੰ ਮਿੱਤਰਾ ਮਿਲਿਆ ਜਾ ਸਕਦਾ ਹੈ। ਹਾਂਜੀ
एक बिना दूजा नहीं जाने, एक बिना दूजा नहीं जाने, काट काट अंतर पार ब्रह्म पछाने, काट काट अंतर पार ब्रह्म पछाने, एक बिना दूजा नहीं जाने, घट घट अंतर पार ब्रह्म पछाने। ते महाराज ने फिर अगले गल तोरी कि जिहड़े उस प्रभु नूं ध्यांदे ने, सिमरदे ने, याद करदे ने, ओह फिर इक नाल जुड़ जांदे ने। ओह थां थां ते सिर नहीं झुकाउंदे जा जा के फिर, क्योंकि बहुते लोक इह गल ते कहिंदे वेखो जी सारी बराबर ही ने सारे, क्योंकि अगली गल कहिंदे ने घट घट पार ब्रह्म पछाने, ਉਹ ਸਭੇ ਘੱਟ ਰਾਮ ਬੋਲੇ ਜਾਣਦੇ ਨੇ, ਸਤਿਕਾਰ ਸਾਰਿਆਂ ਦੇ ਕਰਦੇ ਨੇ, ਇਹ ਨਹੀਂ ਕਿ ਸਾਰਿਆਂ ਦਾ ਨਹੀਂ ਕਰਦੇ। ਉਹ ਸਤਿਕਾਰ ਉਹਨਾਂ ਦੇ ਸਾਰੇ ਹੀ ਸਤਿਕਾਰਯੋਗ ਨੇ, ਦੁਨੀਆਂ ਦਾ ਹਰ ਮਨੁੱਖ ਉਹਨਾਂ ਲਈ ਸਤਿਕਾਰਯੋਗ ਹੈ। ਪਰ ਮੈਂ ਐਗਜ਼ਾਮਪਲ ਦੇ ਦਿਆਂ ਆਪਣੇ ਪਰਿਵਾਰਾਂ ਦੇ ਵਿੱਚ, ਆਪਾਂ ਵੇਖਦੇ ਹਾਂ ਕਿ ਇੱਕ ਨਾਲ ਜੁੜਨ ਦੀ ਐਗਜ਼ਾਮਪਲ ਸਾਡੇ ਟੀਚਰ ਸਾਨੂੰ ਦਿਆ ਕਰਦੇ ਸਨ ਕਿ ਘਰ ਦੇ ਵਿੱਚ ਚਾਚੇ 50 ਹੋ ਸਕਦੇ ਨੇ, ਤਾਏ 20 ਹੋ ਸਕਦੇ ਨੇ, ਮਾਮਾ 100 ਹੋ ਸਕਦਾ, ਫੁੱਫੜ 20 ਹੋ ਸਕਦੇ ਨੇ, ਪਰ ਬਾਪੂ ਇੱਕੋ ਹੀ ਹੁੰਦਾ, ਬਾਪੂ ਇੱਕੋ ਹੀ ਹੈ। ਤਾਂ ਹੀ ਮੈਂ ਕਹਿੰਦੇ ਸਾਹਿਬ ਮੇਰਾ ਇੱਕੋ ਹੈ, ਇੱਕੋ ਹੈ ਭਾਈ, ਇੱਕੋ ਇਹ ਕਈ ਜੋੜ ਦੇ ਕੇ ਕਿਹਾ ਮਾਜ ਨੇ, ਇੱਕ ਨਾਲ ਜੁੜ, ਬਾਣੀ ਇੱਕ ਤੋਂ ਆਰੰਭ ਹੁੰਦੀ ਹੈ, ਸਾਡੇ ਲਈ ਸਾਰੀ ਸਤਿਕਾਰਯੋਗ ਨੇ। ਇਹਦਾ ਮਤਲਬ ਇਹ ਨਹੀਂ ਕਿ ਦੂਜਿਆਂ ਦੀ ਕਿਸੇ ਦੀ ਬੇਇੱਜ਼ਤੀ ਕਰੀ ਜਾਈਏ, ਨਹੀਂ, ਪਰ ਸਿਰ ਇੱਕ ਅੱਗੇ ਚੁੱਕਦਾ ਹੈ। ਤਾਂ ਮੈਂ ਕਹਿੰਦੇ ਜੋ ਜੋ ਕੁਛ ਕਰੇ ਹੈ, ਇੱਕ ਬਿਨਾ ਦੂਜਾ ਨਹੀਂ ਜਾਣੈ। ਜਿਹੜੇ ਪ੍ਰਭੂ ਨਾਲ ਜੁੜਦੇ ਨੇ ਫਿਰ ਇੱਕ ਨਾਲ, ਉਹ ਸਾਰੇ ਪਾਸੇ ਇੱਕ ਵਾਹਿਗੁਰੂ ਅਕਾਲ ਪੁਰਖ ਨੂੰ ਜਾਣਦੇ ਨੇ, ਹੋਰ ਦੂਜੇ ਬਾਰੇ ਹੋਰਾਂ ਨੂੰ ਕੋਈ ਲੈਣ ਦੇਣ ਨਹੀਂ ਹੁੰਦਾ। ਘਾਟ ਘਾਟ ਅੰਤਰ ਪਾਰ ਬ੍ਰਹਮ ਪਛਾਣੈ, ਭਾਈ ਘਨੱਈਆ ਜੀ ਵਾਂਗੂ, ਫਿਰ ਉਹ ਸਾਰਿਆਂ ਵਿੱਚ ਹੀ, ਉਹਨਾਂ ਲਈ ਆਪਣਾ ਬਗਾਨਾ ਕੋਈ ਨਹੀਂ ਰਹਿੰਦਾ, ਉਹ ਤੇ ਸਾਰੇ ਹੀ ਆਪਣੇ ਨੇ, ਸਾਰੇ ਉਸ ਵਾਹਿਗੁਰੂ ਅਕਾਲ ਪੁਰਖ ਦੇ ਚਿਹਰੇ ਨਜ਼ਰ ਆਉਂਦੇ ਨੇ ਉਹਨਾਂ ਨੂੰ। ਸਭ ਮੈਂ ਜੋ ਜੋਤ ਜੋਤ ਮੈਂ ਜਾਤਾ, ਇਹ ਗੱਲ ਉਹਨਾਂ ਨੂੰ ਸਮਝ ਆ ਗਈ, ਉਹ ਜਾਣਗੇ ਇਸ ਗੱਲ ਨੂੰ, ਇਸ ਕਰਕੇ ਉਹ ਸਾਰਿਆਂ ਦਾ ਹੀ ਸਤਿਕਾਰ ਕਰਦੇ ਨੇ। ਹਾਂਜੀ, ਜੋ ਕਿਛ ਕਰੇ ਸੋਈ ਪਲ ਮਾਨੈ, ਜੋ ਕਿਛ ਕਰੇ ਸੋਈ ਪਲ ਮਾਨੈ, ਆਦ ਅੰਤ ਕੀ ਕੀਮਤ ਜਾਣੈ, ਆਦ ਅੰਤ ਕੀ ਕੀਮਤ ਜਾਣੈ, ਜੋ ਕਿਛ ਕਰੇ ਸੋਈ ਪਲ ਮਾਨੈ, ਆਦ ਅੰਤ ਕੀ ਕੀਮਤ ਜਾਣੈ। ਤੇ ਜਿਹੜੇ ਨਾਮ ਨਾਲ ਜੁੜੇ ਨੇ, ਮੇਰੇ ਸਾਧੂ ਹਰ ਨਾਮ ਉਚਰੀਏ, ਜਿਹੜੇ ਇਸ ਤਰ੍ਹਾਂ ਨਾਮ ਉਚਾਰਦੇ ਨੇ, ਕਹਿੰਦੇ ਉਹ ਵਾਹਿਗੁਰੂ ਅਕਾਲ ਪੁਰਖ ਦੇ ਭਾਣੇ ਵਿੱਚ ਰਹਿੰਦੇ ਨੇ। ਜੋ ਕੁਛ ਕਰੇ ਸੋਈ ਭਲ ਮਨ ਹੈ, ਭਲਾ ਭਲਾ ਕਰਕੇ ਮੰਨ ਲਿਆ ਉਹਨਾਂ ਨੇ, ਉਹਦੀ ਹੁਕਮ ਤੇ ਰਜ਼ਾ ਵਿੱਚ। ਆਦ ਅੰਤ ਕੀ ਕੀਮਤ ਜਾਣੈ, ਆਦ ਤੋਂ ਲੈ ਕੇ ਅੰਤ ਤੱਕ ਉਸ ਪਰਮ ਪਿਤਾ ਪਰਮਾਤਮਾ ਦੀ ਉਸ ਕੀਮਤ ਨੂੰ, ਉਸ ਅਵਸਥਾ ਨੂੰ ਉਹ ਜਾਣਦੇ ਨੇ, ਭਾਵ ਆਪਣੇ ਜੀਵਨ ਨੂੰ ਅਖੀਰ ਤੋਂ ਲੈ ਕੇ ਆਦ ਤੱਕ ਦਾ ਜਿਹੜਾ ਸਮਾਂ ਹੈ ਨਾ, ਇਸ ਸਮੇਂ ਦੀ ਕੀਮਤ ਨੂੰ ਵੀ ਜਾਣ ਜਾਂਦੇ ਨੇ ਕਿ ਇਹ ਕੀਮਤ ਕਿੰਨੀ ਹੈ, ਇਹਦੀ ਇਹ ਸਵਾਸਾਂ ਦੀ ਜਿਹੜੀ ਕੀਮਤ ਹੈ ਨਾ, ਉਸ ਨੂੰ ਵੀ ਸਮਝ ਲੈਂਦੇ ਨੇ। ਹਾਂਜੀ, ਕਹੋ ਨਾਨਕ ਤਿਸ ਜਨ ਬਲਿਹਾਰੀ, ਜਾ ਕੇ ਹਿਰਦੇ ਵਸੈ ਮੁਰਾਰੀ, ਕਹੋ ਨਾਨਕ ਤਿਸ ਜਨ ਬਲਿਹਾਰੀ, ਜਾ ਕੇ ਹਿਰਦੇ ਵਸੈ ਮੁਰਾਰੀ। ਤੇ ਅਖੀਰ ਵਿੱਚ ਫਿਰ ਮਹਾਰਾਜ ਚੌਥਾ ਬੰਦ ਆਰੰਭ ਕਰਦੇ ਨੇ, ਕਹੋ ਨਾਨਕ ਤਿਸ ਜਨ ਬਲਿਹਾਰੀ, ਪੰਜਵੇਂ ਪਾਤਸ਼ਾਹ ਮੈਂ ਕਹਿੰਦੇ ਮੈਂ ਉਹਨਾਂ ਤੋਂ ਬਲਿਹਾਰ ਜਾਣਾ, ਸਦਕੇ ਜਾਣਾ, ਜਾਂ ਕਹਿ ਹਿਰਦੈ ਵਸੈ ਮੁਰਾਰੀ, ਹੇ ਮੁਰਾਰ, ਹੇ ਰਾਕਸ਼ਾਂ ਨੂੰ ਮਾਰਨ ਵਾਲਿਆ, ਹੇ ਪ੍ਰਭੂ, ਜਿਨ੍ਹਾਂ ਦੇ ਹਿਰਦੇ ਵਿੱਚ ਤੂੰ ਵੱਸਦਾ ਨਾ, ਮੈਂ ਉਹਨਾਂ ਤੋਂ ਬਲਿਹਾਰ ਜਾਣਾ, ਮੈਂ ਉਹਨਾਂ ਤੋਂ ਸਦਕੇ ਜਾਣਾ। ਹਾਂਜੀ, ਸੋ ਸਮਾਂ ਜਿਹੜਾ ਉਹ ਸੰਪੂਰਨ ਹੁੰਦਾ, ਨੂੰਹੀਆਂ ਭੁੱਲਾਂ ਦੀ ਕਿਵੇਂ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਰਾਮ ਹਮ ਬਾਰਕ ਹਰ ਪ੍ਰਭ ਕੇ ਹੈ ਆਣੇ, ਹਮ ਬਾਰਕ ਹਰ ਪ੍ਰਭ ਕੇ ਹੈ ਆਣੇ।